ਬਾਲੀਵੁੱਡ ਦੀ ਅਦਾਕਾਰਾ ਕਿਆਰਾ ਅਡਵਾਨੀ ਨੂੰ ਇੱਕ ਹੋਰ ਵੱਡੀ ਮੂਵੀ ਮਿਲੀ ਹੈ ਜਿਸ ਵਿੱਚ ਉਹ ਮੁੱਖ ਭੂਮਿਕਾ ਕਰਦੇ ਨਜ਼ਰ ਆਉਣਗੇ। ਇਸ ਫਿਲਮ ਦੀ ਆਫੀਸ਼ੀਅਲ ਅਨਾਉਂਸਿੰਗ ਹੋ ਚੁੱਕੀ ਹੈ ਅਤੇ ਇਸ ਫਿਲਮ ਵਿੱਚ ਕਿਆਰਾ ਨਾਲ ਸਿਧਾਰਥ ਮਲਹੋਤਰਾ ਸਕਰੀਨ ਸ਼ੇਅਰ ਕਰਦੇ ਨਜ਼ਰ ਆਉਣਗੇ। ਇਸ ਫਿਲਮ ਨੂੰ ਡਾਇਰੈਕਟ ਕਰਨਗੇ ਵਿਸ਼ਨੂੰ ਵਰਧਨ ਅਤੇ ਫਿਲਮ ਵਿਕਰਮ ਬੱਤਰਾ ਜੋ ਕਿ ਕਾਰਗਿਲ ਦੇ ਵਿੱਚ ਸ਼ਹੀਦ ਹੋਣ ਵਾਲੇ ਜਵਾਨ ਹੁੰਦੇ ਹਨ ਉਹਨਾਂ ਦੀ ਜੀਵਨੀ ਤੇ ਆਧਾਰਿਤ ਹੋਵੇਗੀ। ਵਿਕਰਮ ਬੱਤਰਾ ਨੂੰ ਉਹਨਾਂ ਦੇ ਦੋਸਤ ਸ਼ੇਰ ਸ਼ਾਹ ਕਹਿ ਕੇ ਬੁਲਾਉਂਦੇ ਸਨ। ਵਿਕਰਮ ਬੱਤਰਾ ਜੋ ਕਿ ਭਾਰਤੀ ਫੌਜ ਦੇ ਕੈਪਟਨ ਸਨ ਪਰਮਵੀਰ ਚੱਕਰਾਂ ਨਾਲ ਵੀ ਸਨਮਾਨਿਤ ਕੀਤੇ ਜਾ ਚੁੱਕੇ ਸਨ। ਫਿਲਹਾਲ ਕਿਆਰਾ ਅਡਵਾਨੀ ਆਪਣੀ ਅਕਸ਼ੇ ਅਤੇ ਕਰੀਨਾ ਨਾਲ ਆ ਰਹੀ ਫਿਲਮ ਗੁੱਡ ਨਿਊਜ਼ ਵਿੱਚ ਬਿਜ਼ੀ ਹਨ ਅਤੇ ਖਾਸ ਗੱਲ ਇਹ ਹੈ ਕਿ ਇਸ ਫਿਲਮ ਵਿੱਚ ਸਾਨੂੰ ਪੰਜਾਬੀ ਫਿਲਮ ਇੰਡਸਟਰੀ ਦੇ ਦਿੱਗਜ ਕਲਾਕਾਰ ਦਿਲਜੀਤ ਦੋਸਾਂਝ ਵੀ ਨਜ਼ਰ ਆਉਣਗੇ। ਕਿਆਰਾ ਦੀ ਗੁੱਡ ਨਿਊਜ਼ ਫਿਲਮ ਤਾਮਿਲ ਦੀ ਆਈ ਫਿਲਮ ਕੰਚਨਾ ਦਾ ਰੀਮੇਕ ਹੈ ਜੋ ਕਿ ਇੱਕ ਹੌਰਰ ਅਤੇ ਕਾਮੇਡੀ ਫਿਲਮ ਸੀ। ਇਸ ਤੋਂ ਪਹਿਲਾਂ ਕਿਆਰਾ ਲਸਟ ਸਟੋਰੀ, ਕਲੰਕ ਅਤੇ ਐਮ ਐਸ ਧੋਨੀ ਵਿੱਚ ਆਪਣੀ ਅਦਾਕਾਰੀ ਨਾਲ ਦਰਸ਼ਕਾਂ ਨੂੰ ਕਾਇਲ ਕਰ ਚੁੱਕੇ ਹਨ। ਬਿਊਰੋ ਰਿਪੋਰਟ, ਚੜ੍ਹਦੀ ਕਲਾ, ਟਾਈਮ ਟੀਵੀ।